और 1 महीना पहला अपने कोल मशीन आई सी वॉशिंग मशीन फ्रंट लोड बॉश दी आ। होर भी कंपनियां होंदियां ने जिहड़ी मर्जी तुसीं लैके ਉਹਨੂੰ थोड़ी ਜਿਹੀ ਤੁਹਾਡੇ ਇਹਦੇ बारे जानकारी दसनी है मैं ये किस तरह चलती है। ਆਪਾਂ ਲਵਾ ਲਿਆ ਨੂੰ ਆ ਟੈਂਪੂ ਆ ਆਪਣਾ 1 ਮਹੀਨਾ ਪਹਿਲਾਂ ਦੀ ਤਕਰੀਬਨ ਦੀਵਾਲੀ ਦੇ ਕਰੀਬ ਆਪਾਂ ਲਈ ਸੀ। ਇਹਨੂੰ ਤੁਹਾਡੇ ਦਿਖਾਉਂਦੇ ਇਹਦੇ ਵਿੱਚ ਕੀ ਕਿਸ ਤਰ੍ਹਾਂ ਚੱਲਦੀ ਹੈ ਇਹ। ਆ ਉੱਪਰੋਂ ਇਹਦਾ ਢੱਕਣ ਖੋਲ੍ਹ ਕੇ ਇਹਦੇ ਵਿੱਚ ਆ ਇੱਕ ਢੱਕਣ ਫਰੰਟ ਲੋਡ ਸਰਫ ਮਿਲਦਾ ਉਹ ਪਾਉਣਾ ਪੈਂਦਾ। ਫਰੰਟ ਲੋਡ ਹੁੰਦਾ ਸਰਫ ਉਹ ਪਾਉਣਾ। ਇੱਕ ਓਪਨ ਲੋਡ ਹੁੰਦੀ ਹੈ ਫਰੰਟ ਲੋਡ ਹੈ। ਇੱਕ ਢੱਕਣ ਪਾਤਾ ਆ ਕੱਪੜੇ ਆ 4 ਇੰਚ ਉੱਪਰ ਜਗ੍ਹਾ ਖਾਲੀ ਚਾਹੀਦੀ ਇੱਦਾਂ ਕੱਪੜੇ ਥੋੜ੍ਹਾ ਜਿਹਾ ਨੱਪ ਕੇ ਅਤੇ ਉੱਪਰ 4 ਉਂਗਲਾਂ ਜਗ੍ਹਾ ਚਾਹੀਦੀ ਹੈ 4 ਅਤੇ ਢੱਕਣ ਨੂੰ ਕਰ ਦੇਣਾ ਬੰਦ। ਥੋੜ੍ਹਾ ਜਿਹਾ ਨਾਲ ਲਿਜਾ ਕੇ ਦੱਬ ਦੇਣਾ ਇਹ ਫਿੱਟ ਹੋ ਗਿਆ। ਆਹ ਇੰਸਟਰੂਮੈਂਟ ਕਲਸਟਰ ਹੈ ਅਤੇ ਇਹ ਤੋਂ ਔਨ ਹੁੰਦੀ ਆ। ਆਹ ਇਹਦੇ ਵੀ ਇਹਨੇ ਕਿਹੜਾ ਕੱਪੜਾ ਕਿੰਨੇ ਟਾਈਮ ਵਾਲਾ ਪਾਉਣਾ। ਸਭ ਤੋਂ ਪਹਿਲਾਂ ਉੱਪਰ ਹੈਗਾ ਇੱਧਰਲੀ ਸਾਈਡ 'ਤੇ 15 ਤੋਂ 30 ਮਿੰਟ ਵਾਲਾ। ਅਗਰ ਕੱਪੜੇ ਸਾਫ਼ ਨੇ ਤਾਂ ਇਹ ਪਾਉਣੇ ਚਾਹੀਦਾ। ਅਤੇ ਆਹ ਮਿਕਸ ਲੋਡ ਮੇਨ ਹੈ। ਦੋ ਤਾਂ ਨਹੀਂ ਆਪਾਂ ਤੁਹਾਨੂੰ ਦੱਸਣੇ ਨੇ ਮਿਕਸ ਲੋਡ ਜੋ 10-15 ਮਿੰਟ ਵਾਲਾ ਇਹਦਾ ਇੱਕ ਲਿੰਗਜ਼ਰੀ ਵਾਲਾ ਹੁੰਦਾ ਅੱਧੇ ਘੰਟੇ ਦਾ ਹੁੰਦਾ। ਆਹ ਥੱਲੇ ਸਪਿਨ ਵਾਸਤੇ ਆ ਜਦੋਂ ਕੱਪੜੇ ਧੋਏ ਜਾਂਦੇ ਨੂੰ ਸਪਿਨ ਕਰ ਦੇਣਾ। ਆਹ ਲਿੰਗਰੀਜ਼ ਆ ਅਲਰਜੀ ਵਾਲੇ ਕੱਪੜੇ ਹੁੰਦੇ ਆ ਬਹੁਤ ਗੰਦੇ ਕੱਪੜੇ ਜਿਹੜੇ। ਅਤੇ ਬਾਕੀ ਇਹਨੂੰ ਸਾਈਡ ਨੂੰ ਘੁਮਾਉਣਾ ਜਿਹੜੇ ਜਿੱਥੇ ਲਿਜਾਣਾ ਉਹਦਾ ਉੱਪਰ ਨਿਸ਼ਾਨ ਬਣਿਆ ਉੱਤੇ ਲੈ ਜਾਓ। ਆਹ 33 ਮਿੰਟ ਲਾਤਾ ਆਪਾਂ ਕੱਪੜੇ ਸਾਫ਼ ਨੇ ਬਹੁਤੇ ਮੈਲੇ ਨੇਗੇ। ਆਹ ਔਨ ਕਰ ਦਿੰਦੇ ਹਾਂ ਇਹਨੂੰ ਔਨ ਕੀਤਾ ਅਤੇ ਇਹਦਾ ਆਹ ਸਟੇਟਸ ਲਿਖਿਆ ਇਹਦੇ ਉੱਤੇ ਨਿਸ਼ਾਨ ਆ ਜਾਂਦਾ। ਇਹਦਾ ਮਤਲਬ ਮਸ਼ੀਨ ਚੱਲ ਪਈ ਹੈ। ਜਦੋਂ ਚੱਲਦੀ ਆ ਐਟ ਏ ਟਾਈਮ ਉਹਦਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ। ਪਾਣੀ ਆਟੋਮੈਟਿਕ ਹੁੰਦਾ ਜਿੰਨਾ ਜ਼ਰੂਰਤ ਹੁੰਦੀ ਪਾਣੀ ਆ ਜਾਂਦਾ ਬਾਕੀ ਆਪੇ ਬੰਦ ਹੋ ਜਾਂਦਾ। ਇਹਦਾ 5 ਸਟਾਰ ਰੇਟਿੰਗ ਹੈ ਇਹਦੀ। ਵਧੀਆ ਮਸ਼ੀਨ ਹੈ ਸਾਨੂੰ 1 ਮਹੀਨੇ ਚਲਾ ਕੇ ਬਹੁਤ ਵਧੀਆ ਲੱਗੀ ਹੈ। ਅਤੇ ਬੋਸ਼ ਦੀ ਹੈ ਦੂਸਰੀ ਵੀ ਚਲਾ ਸਕਦੇ ਮਸ਼ੀਨਾਂ ਹੋਰ ਵੀ ਬਹੁਤ ਵਧੀਆ ਨੇ ਜ਼ਰੂਰੀ ਨਹੀਂ ਲੇਕਿਨ ਚਲਾਉਣ ਦਾ ਥੋੜ੍ਹਾ ਤਰੀਕਾ ਸੇਮ ਹੀ ਹੁੰਦਾ ਉਹਨਾਂ ਦਾ। ਆਹ ਪਿਛਲੇ ਪਾਸੇ ਪਾਈਪ ਹੈ ਇਹਦਾ ਡਰੇਨ ਦਾ ਪਾਣੀ ਇਹਨੂੰ ਆਪਾਂ ਸੀਵਰੇਜਾਂ ਹੋਲ ਬਣਾਇਆ ਹੋਇਆ ਉਹਦੇ ਵਿੱਚ ਪਾ ਤਾ। ਘਰ ਦਾ ਜਿਹੜਾ ਸੀਵਰੇਜ ਹੋਲ ਹੁੰਦਾ ਟੂਟੀ ਦੇ ਥੱਲੇ ਉਹਦੇ ਨਾਲ ਆਹ ਬਟਨ ਜਿਹਾ ਥੱਲੇ ਲਾ ਕੇ ਇਹਦੇ ਵਿੱਚੋਂ ਆਪਾਂ ਜੋ ਕਚਰਾ ਫਸਿਆ ਕੱਢ ਸਕਦੇ। ਇੱਕ ਆਹ ਹੈਗਾ ਇਹ ਪਾਣੀ ਸਾਫ਼ ਕਰਨ ਵਾਸਤੇ ਹੁੰਦਾ ਨਾਲ ਹੀ ਮਿਲਦਾ ਇਹ ਫਿਲਟਰ ਜ਼ਰੂਰ ਲਾਉਣਾ ਚਾਹੀਦਾ ਪਾਣੀ ਸਾਫ਼ ਹੁੰਦਾ ਇਹਦੇ ਨਾਲ।